ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਵਾਰ ਆ ਭਾਈ ਗੁਰਦਾਸ ਜੀ ਵਾਰ ਚੌਥੀ ਓੰਕਾਰ ਅਕਾਰ ਕਰ ਪਉਣ ਪਣੀ ਬਸੰਤਰ ਧਾਰੇ ਤਰਤੇ ਆਕਾਸ਼ ਵਿੱਚ ਛੋੜਿਆਨ ਚੰਦ ਸੂਰ ਦوئੇ ਜੋਤ ਸਵਾਰੇ ਖਾਣੀ ਚਾਰ ਬੰਧਾਨ ਕਰ ਲਖ 84 ਜੂਨ ਦੁਆਰੇ 1 1 ਜੂਨ ਵਿੱਚ ਜੀ ਜੰਤ ਅਣਗਣਤ ਅਪਾਰੇ ਮਾਨਸ ਜਨਮ ਦੁਲੰਭ ਹੈ ਸਫਲ ਜਨਮ ਗੁਰ ਸਰਣ ਉਧਾਰੇ ਸਾਧ ਸੰਗਤ ਗੁਰ ਸ਼ਬਦ ਲਿਵ ਪਾਏ ਭਗਤ ਗੁਰ ਗਿਆਨ ਵਿਚਾਰੇ ਪਰ ਉਪਕਾਰੀ ਗੁਰੂ ਪਿਆਰੇ ਸ਼ਬਦੋਂ ਨੀਵੇਂ ਧਰਤ ਹੈ ਆਪ ਗਵਾਏ ਹੋਏ ਓੜੀਨੀ ਤਿਰਜ ਧਰਮ ਸੰਤੋਖ ਦ੍ਰਿੜ ਪੈਰਾਂ ਰਹਿ ਲਵ ਲਈਨੀ ਸਾਧ ਜਨਾਂ ਦੇ ਚਰਨ ਛੁ ਅੜਿਣੀ ਹੋਈ ਲਖੀਣੀ ਅੰਮ੍ਰਿਤ ਬੂੰਦ ਸੁਹਾਵਣੀ ਛਹਿਬਰ ਛਲਕ ਰੇਣ ਹੋਏ ਰੀਣੀ ਮਿਲਿਆ ਮਾਣ ਨਿਮਾਣੀਏ ਪਰਮ ਪਿਆਲਾ ਪੀ ਪਤੀਣੀ ਜੋ ਵੀਜੈ ਸੋਈ ਲੁਣੇ ਸਭ ਰਸ ਕਸ ਬਉ ਰੰਗ ਰਗੀਣੀ ਗੁਰਮਖ ਸੁਖ ਫਲ ਹੈ ਮਸਕੀਣੀ ਮਾਨਸ ਦੇਹ ਸੁਖੇ ਹੈ ਤੇ ਇਸ ਵਿੱਚ ਜੀਵੇ ਲਈ ਨ ਕਿਬੀ ਅੱਖੀਂ ਦੇਖਨ ਰੂਪ ਰੰਗ ਰਾਗ ਨਾਦ ਕਨ ਕਰਨ ਰਕੀਬੀ ਨਕ ਸਵਾਸ ਨਿਵਾਸ ਹੈ ਪੰਜੇ ਦੂਤ ਬੁਰੀ ਤਰਤੀਬੀ ਸਬਦੋਂ ਨੀਵੇਂ ਚਰਨ ਹੋਏ ਆਪ ਗਵਾਏ ਨਸੀਬ ਨਸੀਬੀ ਉਮੇ ਰੋਗ ਮਿਟਾਏ ਦਾ ਸਤਗੁਰ ਪੂਰਾ ਕਰੇ ਤੀ ਬੀਬੀ ਪੈਰਿ ਪੈਰਾਸ ਕਰ ਗੁਰ ਸਿੱਖ ਸੁਣ ਗੁਰ ਸਿੱਖ ਮਨੀਬੀ ਮਰਦਾ ਹੋਏ ਮਰੀਦ ਗਰੀਬੀ ਲੋਹੜੀ ਹੋਏ ਚਿੰਗ ਚੁੰਗਲੀ ਬੰਦੀ ਛਾਪ ਮਿਲੀ ਵਡਿਆਈ ਲੋੜੀ ਕਨਹਰ ਬੂੰਦ ਹੋਏ ਪ੍ਰਗਟ ਮੋਤੀ ਸੇ ਪਸਮਾਈ ਲੋੜੀ ਬੂਟੇ ਕੇਸਰੇ ਮਥੇ ਟਿੱਕਾ ਸੋਭ ਪਾਈ ਲੋੜੀ ਪਰਸ ਪੱਥਰੀ ਅਸ਼ਟਤਾਤ ਕੰਚਨ ਕਰਵਾਈ ਜਿਉ ਮਨ ਲੋਹੜੇ ਸਪ ਸਿਰ ਦੇਖੇ ਲੋਕ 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 ਲਕਾਈ ਜਾਇ ਰਸਾਣ ਪਰਿਓ ਰਤੀ ਮੂਲ ਨ ਜਾਏ ਮੁਲਾਈ ਆਪ ਗੁਆਏ ਨਾ ਆਪ ਗਿਣਾਈ ਅਗ ਤਤੇ ਜਲ ਸਿਆਲਾ ਕਿਤ ਅਵਗਣ ਕਿਤ ਗੁਣ ਵਿਚਾਰਾ ਅੱਗੀ ਧੂਆ ਤੌਲ ਹਰ ਜਲ ਨਿਰਮਲ ਗੁਰ ਗਿਆਨ ਸੁਚਾਰਾ ਕੋਲ ਦੀਪਕ ਬਿਸੰਤਰੋ ਜਲ ਕੁਲ ਕਵਲ ਵਡੇ ਪਰਵਾਰਾ ਦੀਪਕ ਹੀਤ ਪਤੰਗ ਦਾ ਕਵਲ ਭਵਰ ਪ੍ਰਗਟ ਪਹਾਰਾ ਅੱਗੀ ਲਾਟ ਚਾਟ ਹੈ ਸਿਰ ਉੱਚਾ ਕਰ ਕਰੈ ਕੁਚਾਰਾ ਸਿਰ ਨੀਵ ਨਿਵਾਣ ਵਾਸ ਪਾਣੀ ਅੰਦਰ ਪਰ ਉਪਕਾਰਾ ਨੇ ਵਿਚਲੇ ਸੋ ਗੁਰੂ ਪਿਆਰਾ ਰੰਗ ਮਜੀਠ ਕ ਸੰਬਦਾ ਕੱਚਾ ਪੱਕਾ ਕਿਤ ਵਿਚਾਰੇ ਤਰਤੀ ਓਖਣ ਕੱਢੀਏ ਮੂਲ ਮਜੀਠ ਜੜੀ ਜੜਤਾਰੇ ਓਖਲ ਮੂਲੇ ਕੁੱਟੀਏ ਪੀਹਣ ਪੀਸੈ ਚੱਕੀ ਭਾਰੇ ਸਵੇ ਅਵਟਣ ਅਗਦਾ ਹੋਏ ਪਿਆਰੀ ਮਿਲੇ ਪਿਆਰੇ ਪੋਲੀਓ ਸਿਰ ਕੱਢ ਕੇ ਫੁੱਲ ਕੁਸਮੁਚਲੰਬ ਖਲਾਰੇ ਖੱਟ ਤੁਰਸੀ ਦੇ ਰੰਗਿਏ ਕਪਟ ਸੁਨੇਹ ਰਹਿ ਇਹ ਚਾਰੇ ਨਿਵਾ ਜਿਣੈ ਉਚ ਉਚੇ ਰਹਾਰੇ ਨਿਵਾ ਜਿਣੈ ਉਚੇ ਰਹਾਰੇ ਕੀੜੀ ਨਿਕੜੀ ਚਲਤ ਕਰ ਪ੍ਰਿੰਗੀ ਨੂੰ ਮਿਲ ਪ੍ਰਿੰਗੀ ਹੋਵੇ ਨਿਕੜੀ ਦਿਸੈ ਮੱਕੜੀ ਸੂਤ ਮੂੰਹ ਕੜ ਫੇਰ ਸੰਗੋਵੈ ਨਿਕੜੀ ਮੱਖ ਵਖਾਣੀਐ ਮਾਖਿਓ ਮਿੱਠਾ ਪਾਗਟ ਹੋਵੈ ਨਿਕੜਾ ਕੀੜਾ ਅੱਖੀਐ ਪਟ ਪਟੋਲੇ ਕਰ ਟੰਗ ਟੋਵੈ ਗੁਟਕਾ ਮੂੰਹ ਵਿੱਚ ਪਾਏ ਕੈ ਦੇਸ਼ ਦਸੰਤਰ ਜਾਏ ਖੜੋਵੈ ਮੋਤੀ ਮਣਕ ਹੀਰਿਆ ਪਾਦਸ਼ਾਹ ਲੈ ਘਾਰ ਪਰਵੈ ਪਾਏ ਸਮਾਇਣ ਦਹੀਂ ਬਿਲੋਵੈ ਲੱਤਾਂ ਹੀ ਠ ਲਤਾੜੀਆਂ ਕਾ ਨ ਕੱਢੈ ਸਾ ਵਿਚਾਰਾ ਗੋਰਸ ਦੇ ਖੜਖਾਏ ਕੈ ਗਏ ਗਰੀਬੀ ਪਰਪਕਾਰਾ ਦੁੱਧੋਂ ਦੇਈ ਚਮਈਏ ਦਹੀਂੋਂ ਮੱਖਣ ਚਾਹੇ ਪਿਆਰਾ ਕੇਤ ਹੋਵਨ ਹੋਮ ਜਗ ਟੰਗ ਸਵਾਰਤ ਚਜ ਅਚਾਰਾ ਧਰਮ ਤੋਲ ਪ੍ਰਗਟ ਹੋਏ ਧੀਰਜ ਵਹ ਸਹ ਸਿਰ ਭਾਰਾ ਇੱਕ ਇੱਕ ਜੋ ਜਣਿੰਦਿਆ ਚੌ ਚੁੱਕਾ ਵਿੱਚ ਵਗ ਹਜ਼ਾਰਾ ਤ੍ਰਿਣ ਅੰਦਰ ਵੱਡਾ पसारा ਲੋਹੜਾ ਤਿਲ ਹੋਏ ਜੰਮਿਆ ਨੀਚੋਂ ਨੀਚ ਨਾ ਆਪ ਗణਾਇਆ ਫੁੱਲਾਂ ਸੰਗਤ ਵਸਿਆ ਹੋਏ ਨਿਰਗੰਧ ਸੁਗੰਧ ਸੁਹਾਇਆ ਕੋਲੂ ਪਾਏ ਪਿੜਾਇਆ ਪੋਇ ਫੇਲ ਖੇਲ ਵਰਤਾਇ ਪਤ ਤ ਪਵਿੱਤਰ ਚਲਿਤਨ ਕਰ ਪਾਤਸ਼ਾਨ ਸਿਰ ਧਰ ਸੁਖ ਪਾਇਆ ਦੀਵੇ ਪਏ ਜਲਾਇਆ ਕੁੱਲ ਦੀਪਕ ਜਗ ਬਿਰਦ ਸਦਾਇਆ ਕੱਜਲ ਹੋਵਾ ਦਿਵੇ ਦਿਵੇ ਹੋ ਅੱਖੀਆਂ ਅੰਦਰ ਜਾਏ ਸਮਾਇਆ ਬਾਲਾ ਹੋਏ ਨਾ ਵੱਡਾ ਕਹਾਇਆ ਹੋਏ ਵੜੇ ਮਾਂ ਜੱਗ ਵਿੱਚ ਬੀਜੇ ਤਨ ਖੇ ਨਾਲ ਰਲਾਇਆ ਬੂਟੀ ਹੋਏ ਕਪਾਹ ਦੀ ਢੀਂਡੇ ਖਾਸ ਖਾਸ ਆਪ ਖੜਾਇਆ ਦੋ ਮਿਲ ਵੇਲਣ ਵੇਲਿਆ ਲੂ ਲੂ ਕਰ ਕਰ ਤੁੰਬ ਤੁਮਾਇਆ ਪਿੰਜਣ ਪੇਂ ਜੋੜਾਇਆ ਕਰ ਕਰ ਗੋੜੀ ਸੂਤ ਕਤਾਇਆ ਤਣ ਪਣ ਖੰਭ ਚੜਾਏ ਕੈ ਦੇ ਦੇ ਦੁੱਖ ਧੋਏ ਰੰਗਾਇਆ ਕੈਂਚੀ ਕੱਟਣ ਕਟਿਆ ਸੂਈ ਧਾਗੇ ਜੋੜ ਸਵਾਇਆ ਲੱਜਣ ਕੱਜਣ ਹੋਏ ਕਜਾਇਆ ਦਾਣਾ ਹੋਏ ਅਨਾਰ ਦਾ ਹੋਏ ਧੂੜ ᑐੜੀ ਵਿੱਚ ਦੱਸੈ ਹੋਏ ਬਿਰਖ ਹਰੀਆਵਲਾ ਲਾਲ ਗੁਲਾਲਾ ਫੁੱਲ ਵਿਗਸੈ ਇੱਕਤ ਬਿਰਖ ਸਸ ਫਲ ਫੁੱਲ ਫਲ ਇੱਕ ਦੂ ਇੱਕ ਸਰਸੈ ਇਕ ਦੂ ਦਾਣੇ ਲਖ ਹੋਏ ਫਲ ਫਲ ਦੇ ਮਨ ਅੰਦਰ ਵਸੇ ਤੇਸ ਫਲ ਟੋਟ ਨਾ ਵਈ ਗੁਰਮੁਖ ਸੁਖ ਫਲ ਅੰਮ੍ਰਿਤ ਰਸੈ ਜਿਉ ਜਿਉ ਲੈਨ ਤੋੜ ਫਲ ਤਿਉ ਤਉ ਫੇਰ ਫੇਰ ਫਲਿਆ ਹੱਸੈ ਨਿਵ ਚੱਲਣ ਗੁਰ ਮਾਰਗ ਦੱਸੈ ਨਿਵ ਚੱਲਣ ਗੁਰ ਮਾਰਗ ਦੱਸੈ ਰੇਣ ਰਸੈ ਰੇਣ ਰਸਾਇਣ ਸਿਜਿਏ ਰੇਤ ਖੇਤ ਕਰ ਕੰਚਨ ਵਸੈ ਤੋਇ ਤ ਕਣ ਕੱਢੀਏ ਰਤੀ ਮਾਸਾ ਤੋਲ ਹਸੈ ਪਾਏ ਕੁਠਾਲੀ ਗਾਲੀਆਂ ਰੈਣੀ ਕਰ ਸੁਨਿਆਰ ਵਿਗਸੈ ਕੜਕੜ ਪੱਤਰ ਬਖਾਲੀਆਂ ਲੂਣੀ ਲਾਏ ਜਲਾਏ ਰਸ ਬਾਰਾ ਵੰਨੀ ਹੋਏ ਕ ਲੱਗੇ ਲਵੇ ਕਸੌਟੀ ਕਸੈ ਤਕਸਾਲ ਨੇ ਸਿੱਕਾ ਪਵੇ ਕਾਣ ਅਹਿਰਣ ਵਿੱਚ ਅਚਲ ਸਰਸੈ ਸਾਲ ਸੁਨਿਆ ਪੋਤੇ ਪਸੈ ਖਾਸ ਕਸਦਣਾ ਹੋਏ ਕਾ ਖਾਕ ਅੰਦਰ ਹੋਏ ਖਾਕ ਸਮਾਵੈ ਦੋਸਤ ਪੋਸਤ ਬੂਟ ਹੋਏ ਰੰਗ ਬਿਰੰਗੀ ਫੁੱਲ ਖਿੜਾਵੇ ਹੁੜਾ ਹੁੜੀ ਡੋਡੀਆਂ ਇੱਕ ਦੂ ਇੱਕ ਚੜਾਓ ਚੜਾਵੇਂ ਸੂਲੀ ਉੱਪਰ ਖੇਲਣਾ ਪਿੱਛੋਂ ਦੇ ਸਿਰ ਛਤਰ ਤਰਵੇਂ ਚੁੱਕ ਚੁੱਕ ਹੋਏ ਮਲਾਏ ਕੇ ਲੋਹੂ ਪਾਣੀ ਰੰਗ ਰੰਗਾਵੇਂ ਪਰਮ ਪਿਆਲਾ ਮਜਲਸੀ ਜੋਗ ਭੋਗ ਸੰਜੋਗ ਬਣਾਵੇਂ ਅਮਲੀ ਹੋਏ ਸੋ ਮਜਲਸ ਆਵੇ ਰਸ ਭਰਿਆ ਰਸ ਰੱਖਦਾ ਬੋਲਣ ਅਣ ਬੋਲਣ ਅਪਰੇਠਾ ਸੁਣਿਆ ਅਣ ਸੁਣਿਆ ਕਰੇ ਕਰੇ ਵਿਚਾਰ ਡਿਠਾ ਅਣ ਡਿਠਾ ਅੱਖੀ ਢੂੜ ਟਾਈਆਂ ਅੱਖੇ ਵਿੱਚ ਅੰਗੂਰ ਬਹਿਠਾ ਇੱਕ ਦੋ ਮਾਲੇ ਭੂਟ ਹੋਏ ਸਿਰ ਤਲਵਾਇਆ ਇਹਨਾਂ ਇਠ ਇਠੂ ਇਠਾ ਦੋ ਖੁੰਡਾਂ ਵਿੱਚ ਪੀੜੀਏ ਟੋਟੇ ਲਾਹੇ ਇਤ ਗੁਣ ਮਿੱਠਾ ਵੇ ਇੱਕੀ ਵਰਤਦਾ ਅਵਗੁਣਿਆਰੇ ਪਾਪ ਪ੍ਰਣਿਠਾ ਮਨ ਗੰਨ ਵਾਂਗ ਸੁਤਨਾ ਕਣਹਰ ਬੂੰਦ ਸਹਾਵਣੀ ਨੀਮੀ ਹੋਏ ਅਗੰਸੋਂ ਆਵੇ ਆਪ ਗਵਾਏ ਸਮੁੰਦ ਦੇਖ ਸਿਪੇ ਦੇ ਮੁਚ ਸਿਪੇ ਦੇ ਮੁ ਵਿੱਚ ਸਮਾਵੇ ਲੈਂਦੋ ਹੀ ਮੂੰ ਬੂੰਦ ਸਿਪ ਜੁ ਵੀ ਮਾਰ ਪਤਾਲ ਲੁਕਾਵੇ ਫੜ ਕੱਢੇ ਮਰ ਜੀਵੜਾ ਪਰ ਕਾਰਜ ਨੂੰ ਆਪ ਫੜਾਵੇ ਪਰਵਸ ਪਰਪਕਾਰ ਨੂੰ ਪਰ ਹੱਥ ਪੱਥਰ ਦੰਦ ਪਨਾਵੇ ਪੋਲ ਅਪੋਲ ਅਮੁੱਲ ਦੇ ਮੋਤੀ দান ਨ ਪਛੋ ਤਾਵੇ ਸਫਲ ਜਨਮ ਕੋਈ ਵਰਸਾਵੇ ਹੀਰੇ ਹੀਰਾ ਬਦਿਏ ਬਰਮੇ ਕਣੀ ਅਣੀ ਹੋਏ ਹੀਰੇ ਤਾਗਾ ਹੋਏ ਪੁਰੋਈਏ ਹੀਰੇ ਮੋਲ ਰਸਾਲ ਗਹੀਰੇ ਸਾਧ ਸੰਗਤ ਗੁਰ ਸ਼ਬਦ ਲੇਵ ਹਉਮੈ ਮਾਰ ਮਰੇ ਮਨ ਧੀਰੇ ਮਨ ਜਿਣ ਮਨ ਦੇ ਲਾਏ ਮਨ ਗੁਣ ਵਿੱਚ ਗੁਣ ਗੁਰਮੁਖ ਸਰੀਰੇ ਪੈਰੀ ਪਖਾਕ ਹੋਏ ਕਾਮ ਤheen ਸੰਤ ਰੇਣ ਨ ਨੀਰੇ ਸੇਲਾ ਅਲੋਣੀ ਚਟਣੀ ਲਖ ਅੰਮ੍ਰਿਤ ਰਸ ਤਰਸਨ sire ਵੇਰਲਾ ਸਖ ਸੁਣੇ ਗੁਰ ਪੀਰੇ ਗੁਰ ਸਿਖੇ ਗੁਰ ਸਿਖ ਸੁਣ ਅੰਦਰ ਸਿਆਣਾ ਬਾਹਰ ਭੋਲਾ ਸ਼ਬਦ ਸੁਰਤ ਸਾਵਧਾਨ ਹੋਏ ਵਿਣ ਗੁਰ ਸ਼ਬਦ ਨ ਸੁਣੀ ਬੋਲਾ ਸਤ ਗੁਰ ਦਰਸ਼ਨ ਦੇਖਣਾ ਸਾਧ ਸੰਗਤ ਵਿਣ ਅੰਨ ਖੋਲਾ ਵਾਹਿ ਗੁਰੂ ਗੁਰ ਸ਼ਬਦ ਲੈ ਪਰਮ ਪਿਆਲਾ ਚਪਚ ਬੋਲਾ ਪੈਰੀ ਪੈ ਪਪ ਖਾਕ ਹੋਏ ਚਰਨ ਧੋਏ ਚਰਨੋਦਕ ਤੋਲਾ ਚਰਨ ਕਮਲ ਚਿਤ ਪਵਨ ਕਰ ਪਵਜਲ ਅੰਦਰ ਰਹੇ ਨਿਰੋਲਾ ਜੀਵਨ ਮੁਕਤ ਸਚਾਵਾ ਚੋਲਾ ਸਿਰ ਵਿਚ ਨਿੱਕੇ ਵਾਲ ਹੋਏ ਸਾਧ ਚਰਨ ਜਬਰ ਕਰ ਢਾਲੈ ਗੁਰ ਗੁਰ ਸਰ ਤੀਰਥ ਨਾਇਕੈ ਅੰਜੂ ਭਰ ਪਰ ਪੈਰ ਪਖਾਲੈ ਕਾਲੀ ਹੂੰ ਧੌਲੇ ਕਰੇ ਚੱਲਣਾ ਜਾਣ ਨਿਸ਼ਾਨ ਸੰਭਾਲੈ ਪੈਰੀ ਪੈ ਪਖਾ ਕੋ ਹੋਏ ਪੂਰਾ ਸਤਗੁਰ ਨਦਰ ਨਿਖਾਲੈ ਕਾਗ ਕੁਮਤ ਪਰਮ ਹੰਸ ਉੱਜਲ ਮੋਤੀ ਖਾਏ ਖਵਾਲੈ ਵਾਲੋਂ ਨਿੱਕੀ ਅੱਖੀਏ ਗੁਰਸਿੱਖੇ ਸੁਣ ਗੁਰਸਿੱਖ ਪਾਲੈ ਗੁਰਸਿੱਖ ਲੰਗੇ ਪਰਮ ਪਿਆਲੇ ਗੁੱਲਰ ਅੰਦਰ ਪੁਣਹਣਾ ਗੁੱਲਰ ਨੂੰ ਬ੍ਰਹਮੰਡ ਵਖਾਣੈ ਗੁੱਲਰ ਲੱਗਣ ਲੱਖ ਫਲ 1 2 ਲੱਖ ਅ ਲਖ ਨਾ ਜਾਣੈ ਲੱਖ ਲੱਖ ਮਿਰਖ ਬਗੀਚਿਓ ਲੱਖ ਬਗੀਚੇ ਬਾਗ ਵਖਾਣੈ ਲੱਖ ਬਾਗ ਬ੍ਰਹਮੰਡ ਵਿੱਚ ਲੱਖ ਬ੍ਰਹਮੰਡ ਲੋ ਵਿੱਚ ਆਣੈ ਮਿਹਰ ਕਰੇ ਜੇ ਮਿਹਰਬਾਨ ਗੁਰਮੁਖ ਸਾਧ ਸੰਗਤ ਰੰਗ ਮਾਣੈ ਪੈਰੀ ਪਖਾਕ ਹੋਏ ਸਾਹਿਬ ਦੇ ਚੱਲੇ ਉਹ ਪਾਣੈ ਹੋਵੇਂ ਜਾਏ ਤਜੈ ਸਿਝਣੈ ਦੁਏ ਦੇ ਚੰਦ ਅਲੋਪ ਹੋਏ ਧੀਏ ਦੇ ਚੜਦਾ ਹੋਏ ਨਿਕਾ ਉਠ ਉਠ ਜਗਤ ਜੋਹਾਰ ਦਾ ਗगन ਮਹੇਸ਼ਰ ਮਸਤਕ ਟਿੱਕਾ ਸੂਲਾ ਕਲਾਂ ਸੰਗਾਰੀਏ ਸਫਲ ਜਨਮ ਸੋਹੈ ਕਲ ਇਕਾ ਅੰਮ੍ਰਿਤ ਕਿਰਨ ਸੁਹਾਵਣੀ ਨੇ ਚਰ ਝਰੈ ਸਿੰਜੈ ਸ ਸਿਕਾ ਸੀਤਲ ਸ਼ਾਂਤ ਸੰਤੋਖ ਦੇ ਸਹਿਜ ਸੰਯੋਗੀ ਰਤਨਾ ਮਿਕਾ ਕਰੈ ਅਨ ਰਿਹੋ ਚਾਨਣਾ ਡੋਰ ਚਕੋਰ ਧਿਆਨ ਤਰ ਚਿਕਾ ਆਪ ਗਵਾਏ ਅਮੋਲ ਮਣਕਾ ਹੋਏ ਨਮਣ ਭਗਤ ਕਰ ਗੁਰਮੁਖ ਧਰੂ ਹਰ ਦਰਸ਼ਨ ਪਾਇਆ ਭਗਤ ਬਚਲ ਹੋਏ ਪੇਟਿਆ ਮਾਣ ਨਿਮਾਣੇ ਆਪ ਦਿਵਾਇਆ ਮਾਤ ਲੋਕ ਵਿੱਚ ਮੁਕਤ ਕਰ ਨੇ ਚਲਵਾਸ ਅਗਾਸ ਚੜਾਇਆ ਚੰਦ ਸੂਰਜ ਤਿਤਿਸ ਕਰੋੜ ਪਰ ਦਖਣਾ ਚੌ ਫੇਰ ਫਿਰਾਇਆ ਵੇਦ ਪ੍ਰਾਣ ਵਿਖਾਣਦੇ ਪ੍ਰਗਟ ਕਰ ਪ੍ਰਤਾਪ ਜਣਾਇਆ ਅਭਿਖਤ ਗਤ ਆਤਮ ਅਭਿਖਤ ਗਤ ਅਤ ਅਗੰਮ ਹੈ ਅਕਤ ਕਥਾ ਵਿਚਾਰਨ ਆਇਆ ਗੁਰਮਖ ਸੁਖ ਫਲ ਅਲਖ ਲਖਾਇਆ ਵਾਰ 5ਵੀਂ ੴ ਸਤਿਗੁਰ ਪ੍ਰਸਾਦ ਗੁਰਮੁਖ ਹੋਵੈ ਸਦ ਸੰਗ ਹੋਰਤ ਸੰਗ ਕ ਸੰਗ ਨ ਰਚੈ ਗੁਰਮੁਖ ਪੰਥ ਸੁਹਿਲੜਾ ਬਾਰਾ ਪੰਥ ਨ ਖੇਚਲ ਖੱਚੈ ਗੁਰਮੁਖ ਵਰਨ ਅਵਰਨ ਹੋਏ ਰੰਗ ਸੁਰੰਗ ਤੰਬੋਲ ਪਰਚੈ ਗੁਰਮੁਖ ਦਰਸ਼ਨ ਦੇਖਣਾ ਛੇ ਦਰਸ਼ਨ ਪਰਸਣ ਨ ਸਰਚੈ ਗੁਰਮਖ ਨਿਚਲ ਮਤ ਹੈ ਦੁਜੈ ਭਾਇ ਲੁਬਾਏ ਨ ਪਚੈ ਗੁਰਮਖ ਸ਼ਬਦ ਕਮਾਵਣਾ ਪੈਰੀ ਪੈ ਰਹਿ ਰਾਸਨਾ ਹਚੈ ਗੁਰਮਖ ਪਾਏ ਭਗਤ ਚਮਚੈ ਗੁਰਮਖ ਇਕ ਰਾਦਣਾ ਇਕ ਮਨ ਹੋਏ ਨਾ ਹੋਏ ਦੁਚਿਤਾ ਗੁਰਮਖ ਆਪ ਗਵਾਇਆ ਜੀਵਨ ਮੁਕਤ ਨਾ ਤਮਸ ਪਿਤਾ ਗੁਰੂਪਦੇਸ਼ ਅਵੇਸ਼ ਕਰ ਸਣ ਦੂਤਾ ਵਿਖੜਾ ਗਣ ਜਿਤਾ ਪੈਰੀ ਪੈ ਪਖਾਂਕ ਹੋਏ ਪਹਨੜਾ ਜੰਗ ਹੋਏ ਅਥਿਤਾ ਗੁਰਮੁਖ ਸੇਵਾ ਗੁਰ ਸਿਖਾ ਗੁਰ ਸਿਖ ਮਾ ਪਿਓ ਭਾਈ ਮਿੱਤਾ ਦੁਰਮਤ ਦੁਬਦਾ ਦੂਰ ਕਰ ਗੁਰਮਤ ਸ਼ਬਦ ਸੁਰਤਿ ਮਨ ਸਿਤਾ ਛੱਡ ਕੁਫੱਕੜ ਕੂੜ ਕੁਦਤਾ ਆਪਣੇ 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 ਵਰਨ ਵਿੱਚ ਚਾਰ ਵਰਨ ਕੁੱਲ ਧਰਮ ਤਰੰਦੇ ਛੇ ਦਰਸ਼ਨ ਛੇ ਸ਼ਾਸਤਰਾ ਗੁਰ ਗੁਰਮਤ ਘਟ ਕਰਮ ਕਰਨਦੇ ਆਪਣੇ ਆਪਣੇ ਸਹੇਬਾ ਚਾਕਰ ਜਾਏ ਜੋਹਾਰ ਜੁਣੰਦੇ ਆਪਣੇ ਆਪਣੇ ਵਣਜ ਵਿੱਚ ਵਪਾਰੀ ਵਪਾਰ ਮਚੰਦੇ ਆਪਣੇ ਆਪਣੇ ਖੇਤ ਵਿੱਚ ਬੀਜ ਸਬੈ ਕਿਸਾਨ ਵਿਜੰਦੇ કારીગર ਕਾਰੀਗਰਾ کارਖਾਨੇ ਵਿੱਚ ਜਾਏ ਮਿਲੰਦੇ ਸਾਧ ਸੰਗਤ ਗੁਰਸਿੱਖ ਪੁਜੰਦੇ ਅਮਲੇ ਰਚਨ ਅਮਲਿਆ ਸੋਵੇ ਸੋਵੇ ਮਿਲ ਕਰਨਦੇ ਜੁਵਾਰੀ ਜੁਵਾਰੀਆਂ ਵੇ ਕਰਮੀ ਵੇ ਕਰਮ ਰਚੰਦੇ ਚੋਰਾ ਚੋਰਾ ਪਿਰਹੜੀ ਠੱਗ ਠੰਗ ਮਿਲਦੇ ਛਟਕੰਦੇ ਮਸਕਰਿਆ ਮਿਲ ਮਸਕਰੇ ਚੁਗਲਾਂ ਚੁਗਲ ਉਮਾਹੇ ਮਿਲੰਦੇ ਮਨ ਤਾਰੂ ਮਨ ਤਾਰੂਆ ਤਾਰੂ ਤਾਰੂ ਤਾਰ ਤਨੰਦੇ ਦੁਖਿਆਰੇ ਦੁਖਿਆਰਿਆ ਮਿਲ ਮਿਲ ਆਪਣੇ ਦੁਖਰ ਬੰਦੇ ਸਾਧ ਸੰਗਤ ਗੁਰ ਸਿੱਖ ਬਸੰਦੇ ਕੋਈ ਪੰਡਤ ਜੋਤਕੇ ਕੋ ਪਾਉਂਦਾ ਕੋ ਵੈਦ ਸਦਾਏ ਕੋਈ ਰਾਜਾ ਰਾਉ ਕੋ ਕੋ ਮਤਾ ਚੌਧਰੀ ਆਖਾਏ ਕੋਈ ਮਜਾਜ ਸਰਾਫ ਕੋ ਕੋ ਜੋਹਰੀ ਜੜਾਉ ਜੜਾਏ ਪਾਸਾਰੀ ਪਰਚੂਨੀਆਂ ਕੋਈ ਦਲਾਲੀ ਕਿਰਸ ਕਮਾਏ ਜਾਤ ਸਨਾਤ ਸੰਹਸ ਲਖ ਕਿਰਤ ਫਿਰਤ ਫਿਰ ਕਿਰਤ ਵਰਤ ਕਰ ਨਾ ਹੋ ਗਣਾਏ ਸਾਧ ਸੰਗਤ ਗੁਰ ਸਿੱਖ ਮਿਲ ਆਸਾਂ ਵਿੱਚ ਨਿਰਾਸ ਵਿਲਾਏ ਸ਼ਬਦ ਸੁਰਤ ਲਿਵ ਅਲਖ ਲਖਾਏ ਜਤੀ ਸਤੀ ਚਿਰ ਜੀਵਣੇ ਸਾਧਕ ਸਿਧ ਨਾਥ ਗੁਰ ਚੇਲੇ ਦੇਵੀ ਦੇਵ ਰਿਕੀਸਰਾ ਪੈਰੋਂ ਖੇਤਰ ਪਾਲ ਬਹੁ ਮਿਲੇ ਗਣ ਗੰਦਰਬ ਅਪਸਰ ਕਿਨਰ ਜਾਂਚ ਚਲਤ ਬੋ ਖੇਲੇ ਰਾਖਿਦਾਨੋ ਦੇਤ ਲਖ ਅੰਦਰ ਦੂਜਾ ਭਉ ਦੁਖੇਲੇ ਹੋਮੇ ਅੰਦਰ ਸਭ ਕੋ ਗੁਰਮੁਖ ਸਾਧ ਸੰਗਤ ਰਸ ਖੇਲੇ ਇਕ ਮਨ ਇਕ ਰਦਣਾ ਗੁਰਮਤ ਆਪ ਗਵਾਏ ਸੁਹੇਲੇ ਚਲਣ ਜਾਣ ਪਏ ਸਿਰ ਤੇਲੇ ਜਤ ਸਦ ਸੰਜਮ ਹੋਮ ਜਗ ਜਪ ਤਪ ਦਾਨ ਪੁੰਨ ਬਹੁ ਤੇਰੇ ਰਿੱਧ ਸਿਧ ਨਿਧ ਪਖੰਡ ਬੋ ਤੰਤਰ ਮੰਤਰ ਨਾਟਕ ਅਗਲੇ ਰੇ ਵੀਰਾ ਰਾਧਨ ਜੋਗਣੀ ਮੜੀ ਮਸਾਣ ਵਿਣਾਣ ਘਨੇਰੇ ਪੂਰਕ ਕੁਵੰਗ ਰੇਚ ਕਾ ਨਿਵਲੀ ਕਰਮ ਭਹਿੰਗਮ ਘੇਰੇ ਸਿਦਾਸਣ ਪਰ ਚੇ ਕਣੇ ਹੱਠ ਨਿਗਰ ਕੌਤਕ ਲਖ 헤ਰੇ 파ਰਸ ਮਣੀ ਰਸਾਇਣਾ ਕਰਾਮਾਤ ਕਾਲਕ ਹਨੇਰੇ ਪੂਜਾ ਵਰਤ ਉਪਾਰਣੇ ਵਰਸਰਾਪਿ ਸਿਵ ਸਖਤ ਨਵੇਰੇ ਸਾਧ ਸੰਗਤ ਗੁਰ ਸ਼ਬਦ ਵਿਣ ਥਾਉ ਨ ਪਾਇਨ ਭਲੇ ਭਲੇਰੇ ਕੂੜ ਇਕ ਗੰਢੀ ਸੋ ਫੇਰੇ ਸੋਣ ਸਗਨ ਵਿਚਾਰ ਡੇ ਨਉ ਗਰੇ 12 ਰਾਸ ਵਿਚਾਰਾ ਕਾਮਣ ਟੋਣੇ ਔਸੀਆਂ ਕਣ ਸੋਈ ਪਸਾਰ ਪਸਾਰਾ ਗਧੋ ਕੁੱਤੇ ਬਿੱਲੀਆਂ ਈਲਮ ਲਾਲੇ ਗਿੱਦੜ ਛਾਰਾ ਨਾਰ ਪੁਰਖ ਪਾਣੀ ਅਗਨ ਛੇ ਕਾ ਪਦ ਹਿਡਕੀ ਵਰਤਾਰਾ ਥਿਤ ਵਾਰ ਪਦਰਾ ਪਰਮ ਦਿਸ ਦਿਸੰ ਸੂਲ ਸੰਸਾਰਾ ਵਲਚਲ ਕਰ ਵਿਸ਼ਵਾਸ ਲਖ ਬੌ ਚੁਖੀ ਕਿਉ ਰਵੇ ਪਤਾਰਾ ਗੁਰਮਖ ਸੁਖ ਫਲ ਪਾਰ ਉਤਾਰਾ ਨਦੀਆਂ ਨਾਲੇ ਵਹੜੇ ਗੰਗ ਸੰਗ ਗੰਗਦੋਕ ਹੋਈ ਅਸ਼ਟ ਤਾਤ ਇਕ ਤਾਤ ਹੋਏ 파ਰਸ ਪਰਸੈ ਕੰਚਨ ਸੋਈ ਚੰਦਨ ਵਾਸ ਬਣਾਸਪਤ ਅਫਲ ਸਫਲ ਕਰ ਚੰਦਨ ਗੋਈ ਛੇ ਰੁੱਤ ਬਰਮਾ ਕਰ ਸੁਜੈ ਸੂਜਨਾ ਦੂਜਾ ਕੋਈ ਚਾਰ ਵਰਨ ਚੇ ਦਰਸ਼ਨ ਬਰ ਵਰਡ ਭਵੇ ਸਭ ਲੋਈ ਗੁਰਮੁਖ ਦਰਸ਼ਨ ਸਾਧ ਸੰਗ ਗੁਰਮੁਖ ਮਾਰਗ ਦੁਬਦੈ ਖੋਈ ਇੱਕ ਮਨ ਇੱਕ ਰਾਧਨ ਓਈ ਨਾਨਕ ਦਾਦਕ ਸਹਰੇ ਬਿਰਤੀਸੁਰ ਲਗਾਏ ਤੋ ਹੋਏ ਜਮਣ ਪਦਣ ਮੰਗਣੇ ਮਰਣੇ ਪਰਣ ਕਰਦੇ ਟੋਏ ਰੀਤੀ ਰੂੜੀ ਕੁੱਲ ਧਰਮ ਚੱਜ ਅਚਾਰ ਵਿਚਾਰ ਵਿਖੋਏ ਕਰ ਕਰ ਤੂਤ ਕਸੂਤ ਵਿੱਚ ਪਾਏ ਦੁਲੀਚੇ ਗਹਿਣ ਚਿੰਦੋਏ ਜੋਦ ਜਠੇਰੇ ਮੰਨੀਆਂ ਸਤਿਆਂ 100 100 ਤੋਬੜੀ ਟੋਏ ਸਾਧ ਸੰਗਤ ਗੁਰ ਸ਼ਬਦ ਵਿਣ ਮਰ ਮਰ ਜੰਮਣ ਦੇ ਵਿਗੋਏ ਗੁਰਮੁਖ ਹੀਰੇ ਖਾਰ ਪਰੋਏ ਨਸ਼ਕਰ ਅੰਦਰ ਲੱਡਲੇ ਪਾਦਸ਼ਾਹਾਂ ਜਾਏ ਸਹਜਾਦੇ ਪਾਦਸ਼ਾਹ ਅੱਗੇ ਚੜਨ ਪਿੱਛੇ ਸਭ ਉਮਰਾਉ ਪਿਆਦੇ ਬਣ ਬਣ ਆਵਨ ਤਾਇਫੇ ਓਏ ਸਹਜਾਦੇ ਸੌਦ ਮੁਰਾਦੇ ਖਿਜ਼ਮਤ ਗੌਰ ਵਡੇਰੀਆਂ ਦਰਗਹ ਹੋਣ ਖਵਾਰ ਕੋ ਆਦੇ ਆਦੇ ਢੋਈ ਸੇ ਲਹਿਨ ਸੇਵਾ ਅੰਦਰਕਾਰ ਕਸੰਦੇ ਬਾਦਸ਼ਾਹ ਪਾਦਸ਼ਾਹ ਸੀ ਗੁਰਮੁਖ ਵਰਤੇ ਗੁਰਪ੍ਰਸਾਦ ਦੇ ਸਾਸ ਸੁਹੇਲੇ ਆਦ ਜੁਗਾਦ ਦੇ ਤਾਰੇ ਲਖ ਹਨੇਰ ਵਿੱਚ ਚੜਿਆ ਸੋਜਣਾ ਸੁਜੈ ਕੋਈ ਸਿੰਘ ਕੇ ਮਿਰਗਾਵਲੀ ਪੰਨੀ ਜਾਇ ਨ ਆਏ ਖੜੋਈ ਬਿਸ਼ਰ ਗਰੜੇ ਡਿੱਠਿਆ ਖੁੱਡੇ ਵੜਦੇ ਲਖ ਪਲੋਈ ਪੰਖੇਰ ਸਬਾਜ ਦੇਖ ਟੋਕਨ ਹੰਗਣ ਮਿਲੇ ਨ ਢੋਈ ਚਾਰ ਵਿਚਾਰ ਸੰਸਾਰ ਵਿੱਚ ਸਾਧ ਸੰਗਤ ਮੈਨੂੰ ਦੁਰਮਤ ਖੋਈ ਸਤਗੁਰ ਸੱਚਾ ਪਾਤਸ਼ਾਹ ਦੁਬਦਾ ਮਾਰਮ ਵਸ ਗੋਈ ਗੁਰਮਤ ਜਾਤਾ ਜਾਣ ਜਣੋਈ ਸਤਗੁਰ ਸੱਚਾ ਪਾਤਸ਼ਾਹ ਗੁਰਮਖਾ ਗਾੜੀ ਰਾਹ ਚਲਾਇਆ ਪੰਜ ਦੂਤ ਕਰਪੂਤ ਵਸ ਦੁਰਮਤ ਦੂਜਾ ਭਾਉ ਮਿਟਾਇਆ ਸ਼ਬਦ ਸੁਰਤ ਲੇਵ ਚੱਲਣਾ ਜਮ ਜਗਾਤੀ ਨੇੜ ਨ ਆਇਆ ਬੇਮੁਖ ਬਾਰਾਂ ਬੋਟ ਕਰ ਸਾਧ ਸੰਗਤ ਸਚਖੰਡ ਵਸਾਇਆ ਭਾਉ ਭਗਤ ਭਾਉ ਮੰਤਰ ਦੇ ਨਾਮਦਾਨ ਇਸ਼ਨਾਨ ਦਰੜਾਇਆ ਜਿਉ ਜਲ ਅੰਦਰ ਕਮਲ ਹੈ ਮਾਇਆ ਵਿੱਚ ਉਦਾਸ ਰਖਾਇਆ ਆਪ ਗੁਆਏ ਨਾ ਆਪ ਗణਾਇ ਰਾਜਾ ਪਰਜਾ ਹੋਏ ਕੈ ਚਾਕਰ ਕੂਕਰ ਦੇਸ਼ ਦੁਭਾਈ ਜਮਦਿਆ ਰੁਣ ਝੁੰਜਣਾ ਨਾਨਕ ਦਾਦਕ ਹੋਏ ਵਧਾਈ ਵਿਵਹਨੋ ਸਿਠਣੀਆਂ ਦੁਹੇ ਵਲੇ ਦੁਹੇ ਤੂਰ ਵਜਾਈ ਰੋਵਣ ਪਿਟਣ ਮੋਆਨੋ ਵੈਣ ਅਲਾਹਣ ਤੁਮ ਤੁਮਾਏ ਸਾਰ ਸੰਗਤ ਸਚ ਸੋਹਿਲ ਗੁਰਮੁਖ ਸਾਧ ਸੰਗਤ ਲੇਵ ਲਈ ਬੇਦਕ ਤੇਬੋਂ ਬਹਰਾ ਜਮਣ ਮਰਣ ਅਲਿਪਤ ਰਹਾਈ ਆਸਾ ਵਿੱਚ ਨਿਰਾਸ ਵਿਲਾਈ ਗੁਰਮੁਖ ਪੰਥ ਸੋਹਿਲੜਾ ਮਨਮੁਖ 12 ਬਾਟ ਫਿਰੰਦੇ ਗੁਰਮੁਖ ਪਾਰ ਲੰਘਾਇੰਦਾ ਮਨਮੁਖ ਭਵਜਲ ਵਿੱਚ ਡੁਬੰਦੇ ਗੁਰਮੁਖ ਜੀਵਨ ਮੁਕਤ ਕਰ ਮਨਮੁਖ ਫਿਰ ਫਿਰ ਜਨਮ ਮਰਨਦੇ ਗੁਰਮੁਖ ਸੁਖ ਫਲ ਪਾیندੇ ਮਨਮੁਖ ਦੁਖ ਫਲ ਦੁਖ ਲਹੰਦੇ ਗੁਰਮੁਖ ਦਰਗਹ ਸੁਰਖਰੂ ਮਨਮੁਖ ਜੰਪੁਰ ਡੰਡ ਸਹੰਦੇ ਗੁਰਮੁਖ ਆਪ ਗਵਾਇਆ ਮਨਮੁਖ ਹਉਮੈ ਅਗਨ ਜਲੰਦੇ ਬੰਦੀ ਅੰਦਰ ਵਿਰਲੇ ਬੰਦੇ ਵੇ ਵਿਕੜੇ ਕਰ ਲਾਡਲੀ ਮਾਉ ਪਿਉ ਖਰੀ ਪਿਆਰੀ ਵਿੱਚ ਪਹਿਰਾਵਾ ਪੈਨੜੀ ਨਾਨਕ ਦਾਦਕ ਸਭ ਪਰਵਾਰੀ ਲੱਖ ਖਰਚ ਵਿਆਹੀ ਹੈ ਗਹਿਣੇ ਦਾਜ ਸਾਜ ਅਤ ਭਾਰੀ ਸਹਰੜੇ ਕਰ ਮੰਨਿਏ ਸਣਖੱਤੇ ਪਰਵਾਰ ਸਦਾਰੀ ਸੁਖ ਮਾਣੇ ਪਰ ਸਜੜੀ ਛੱਤੀ ਭੋਜਨ ਸਦਾ ਸ਼ਿੰਗਾਰੀ ਲੋਕ ਵੇਦ ਗੁਣ ਗਿਆਨ ਵਿੱਚ ਅਰਧ ਸਰੀਰੀ ਮੁਕਤ ਦਵਾਰੇ ਗੁਰਮਖ ਸੁਖ ਫਲ ਨੇਚੋ ਨਾਰੀ ਜਿਉ ਬਉ ਮਿੱਤ ਵਿਸਵਾ ਸਭ ਕੁਲ ਖਣ ਪਾਪ ਕਮਾਵੇ ਲੋਕੋਂ ਦੇ ਸੋਂ ਬਾਹਰੀ ਤੇਹ ਪੱਖਾਂ ਕਾਲੰਕ ਲਗਾਵੇ ਡੁੱਬੇ ਡੋਬੇ ਹੋਰ ਨ ਮੌਰਾ ਮਿੱਠਾ ਹੋਏ ਪਚਾਵੇ ਕੰਡਾ 헤ੜਾ ਮਿਰਗ ਜਿਉ ਦੀਪਕ ਹੋਏ ਪਤੰਗ ਚਲਾਵੇ ਦੁਹੇ ਸਰਾਈ ਜਰਦਰੂ ਪੱਥਰ ਬੇੜੀ ਪੂਰ ਡਬਾਵੇ ਮਨਮੁਖ ਮਨ ਅਟਖੰਡ ਹੋਏ ਦੁਸ਼ਟਾਂ ਸੰਗਤ ਪਰਮ ਪਲਾਵੇ ਵੇਸਵਾ ਪੁੱਤ ਨਿਨੋਂ ਸਦਾਵੇ ਸੋਦਨ ਹੋਵੇ ਬਾਲ ਬੁੱਧ ਬਾਲਕ ਲੀਲਾ ਵਿੱਚ ਵਿਹਾਵੇ ਪਰ ਜੋਬਨ ਪਰਮਾਈਏ ਪਰ ਤਨ ਤਨ ਪਰ ਨਿੰਦ ਲਬਾਵੇ ਬਿਰਦ ਹੋਇਆ ਜੰਜਾਲ ਵਿੱਚ ਮਹਾ ਜਾਲ ਪਰਵਾਰ ਪਖਾਵੇ ਬਲ ਹੀਣਾ ਮਤ ਹੀਣ ਹੋਏ ਨੌ ਬਹੱਤਰ ਆ ਬਰੜਾਵੇ ਅੰਨਾ ਬੋਲਾ ਪਿੰਗਲਾ ਤਨ ਥਕਾ ਮਨ ਦਾ ਦਿਸ ਤਾਵੇ ਸਾਧ ਸੰਗਤ ਗੁਰ ਸ਼ਬਦ ਵਿਣ ਲਖ 84 ਜੂਨ ਪਵਾਵੇਂ ਔਸਰ ਚੁੱਕਾ ਹੱਥ ਨਾ ਆਵੇ ਹੰਸ ਨਾ ਛੱਡੇ ਮਾਨ ਸਰ ਬਗਲਾ ਬਹੁ ਚੱਪੜ ਫਿਰ ਆਵੇ ਕੋਇਲ ਬੋਲੇ ਅੰਬ ਵਣ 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 ਕਉ ਕਥਾ ਸਖਾਵੇ ਵਗਨ ਹੋਵਨ ਕੁੱਤਿਆ ਗਾਈ ਗੋਰਸ ਵੰਸ ਵਧਾਵੇ ਸਫਲ ਬਿਰਖ ਨੇ ਚਲਮਤੀ ਨੇ ਫਲ ਮਾਨਸ ਦਾ ਦਿਸਤਾਵੇ ਅਗਤ ਤਤੀ ਜਲਸੀ ਅਲਾ ਸਿਰ ਉੱਚਾ ਨੀਵਾ ਦਿਖਲਾਵੇ ਗੁਰਮਖ ਆਪ ਗਵਾਇਆ ਮਨਮਖ ਮੂਰਖ ਆਪ ਗਣਾਵੇ ਦੂਜਾ ਭਉ ਕੁਦਉ ਖਰਵੇ ਗਾਜ ਮਿਰਗ ਮੀਨ ਪਤੰਗ ਅਲ ਇਕਤ ਇਕਤ ਰੋਗ ਪਚੰਦੇ ਮਾਨਸ ਦੇ ਹੀ ਪੰਜ ਰੋਗ ਪੰਜੇ ਦੂਤ ਕਸੂਤ ਕਰਨਦੇ ਆਸਾ ਮਨਸਾ ਡੈਣੀ ਹਰ ਖਰ ਸੋਗ ਬੋ ਰੋਗ ਵਦੰਦੇ ਮਨੁਮਕ ਦੂਜੇ ਭਾਇ ਲਗ ਪੰਬਲ ਪੂਸੇ ਖਾਏ ਭਵੰਦੇ ਸਤਗੁਰ ਸੱਚਾ ਪਾਤਸ਼ਾਹ ਗੁਰਮੁਖ ਗਾੜੀ ਰਾ ਚਲੰਦੇ ਸਾਧ ਸੰਗਤ ਮਿਲ ਚੱਲਣਾ ਭਜ ਗਏ ਠੱਗ ਚੋਰ ਡਰੰਦੇ ਨੈ ਲਾਹਾ ਨਿਜ ਘਰ ਨਿਭੁੰਦੇ ਬੀੜੀ ਚਾੜ ਲੰਗਾਏ ਦਾ ਬਾਲੇ ਪੂਰ ਮਨਸ ਮੋਹਣਾ ਆਗੂ ਇੱਕ ਨਿਬਾਹੇ ਦਾ ਲਸ਼ਕਰ ਸੰਗ ਸਾ ਸੁਲਤਾਨਾ ਫਰੇ ਮਲੇ ਪਹਰੂ ਹੋਏ ਨਚਿੰਦ ਸਵਨ ਪਰ ਦਾਣਾ ਲਾੜਾ ਇੱਕ ਵਿਆਹੀਐ ਬਹਲੇ ਜਾਂਜੀ ਕਰ ਮਹਿਮਾਨਾ ਪਾਤਸ਼ਾਹ ਇੱਕ ਮੁਲਕ ਵਿੱਚ ਹੋਰ ਪਰਜਾ ਹਿੰਦੂ ਮੁਸਲਮਾਨਾ ਸਤਗੁਰ ਸੱਚਾ ਪਾਤਸ਼ਾਹ ਸਾਧ ਸੰਗਤ ਗੁਰ ਸ਼ਬਦ ਨਿਸ਼ਾਨਾ ਸਤਗੁਰ ਪਰਣੈ ਤਿੰਨ ਕੁਰਬਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ